ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਜੋ ਕਿ ਕੋਰੋਨਾ ਵਾਇਰਸ ਬਿਮਾਰੀ ਚੱਲ ਰਹੀ ਹੈ, ਇਸ ਕਰਕੇ ਅੱਜ ਅਕਾਲ ਤਖ਼ਤ ਤੋਂ ਹੁਕਮ ਹੋਇਆ ਹੈ ਸ਼੍ਰੋਮਣੀ ਕਮੇਟੀ ਵੱਲੋਂ ਵੀ ਅਰਦਾਸ ਦਿਵਸ ਰੱਖਿਆ ਗਿਆ ਹੈ, ਜਿਹਦਾ ਸਮਾਂ ਅੱਜ ਆਪਣੇ ਇੰਡੀਆ ਦਾ ਟਾਈਮ ਸ਼ਾਮ ਨੂੰ 7:30 ਵਜੇ ਦਾ ਸਾਰੇ ਜੋ ਦੇਸ਼ਾਂ ਦੇ ਵਿੱਚ ਸਮਾਂ ਮਨਾ ਕੇ ਰੱਖਿਆ ਗਿਆ ਹੈ। ਸ਼ਾਮ ਨੂੰ 7:30 ਵਜੇ ਜਪਜੀ ਸਾਹਿਬ ਦਾ ਪਾਠ ਹਰੇਕ ਸਿੱਖ ਨੇ ਆਪਣੇ ਆਪਣੇ ਘਰੇ ਕਰਨਾ ਹੈ ਅਤੇ ਉਸ ਤੋਂ ਬਾਅਦ ਅਰਦਾਸ ਬੇਨਤੀ ਕਰਨੀ ਹੈ ਸਾਰੇ ਸੰਸਾਰ ਦੇ ਭਲੇ ਵਾਸਤੇ। ਦੁਬਾਰਾ ਫਿਰ ਬੇਨਤੀ ਹੈ ਕਿ ਜੋ ਕੋਰੋਨਾ ਵਾਇਰਸ ਬਿਮਾਰੀ ਦੇ ਜੋ ਮਹਾਂਮਾਰੀ ਚੱਲ ਰਹੀ ਹੈ, ਸਾਰੇ ਸੰਸਾਰ ਦੇ ਭਲੇ ਵਾਸਤੇ ਅਕਾਲ ਤਖ਼ਤ ਤੋਂ ਹੁਕਮ ਜਾਰੀ ਹੋਇਆ ਹੈ ਅੱਜ ਕਿ ਹਰੇਕ ਸਿੱਖ ਆਪੋ ਆਪਣੇ ਘਰੇ ਅੱਜ ਭਾਈ ਸ਼ਾਮ ਨੂੰ 7:30 ਵਜੇ ਜਪਜੀ ਸਾਹਿਬ ਦਾ ਪਾਠ ਕਰੇ ਅਤੇ ਉਸ ਤੋਂ ਬਾਅਦ ਅਰਦਾਸ ਬੇਨਤੀ ਭਲੇ ਵਾਸਤੇ ਜ਼ਰੂਰ ਕਰਨੀ ਹੈ ਸਭ ਨੇ। ਅਤੇ ਬੇਨਤੀ ਆਪਣੇ ਨਗਰ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਤੋਂ 7:30 ਵਜੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦੇਵਾਂਗੇ ਸਪੀਕਰ ਰਾਹੀਂ ਅਤੇ ਸਾਰਿਆਂ ਨੇ ਭਾਈ ਨਾਂ ਨਾਲ ਆਪੋ ਆਪਣੇ ਘਰੇ ਬੈਠਿਆਂ ਹੀ ਪਾਠ ਕਰਨਾ ਹੈ ਅਤੇ ਉਸ ਤੋਂ ਬਾਅਦ ਅਰਦਾਸ ਬੇਨਤੀ ਹੋਵੇਗੀ ਅਤੇ ਗੁਰੂ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਆਪਾਂ ਖੁਸ਼ੀਆਂ ਪ੍ਰਾਪਤ ਕਰਕੇ ਗੁਰੂ ਮਹਾਰਾਜ ਆਪੇ ਭਲਾ ਕਰੇਗਾ। ਇਹ ਸੰਗਤਾਂ ਨੂੰ ਬੇਨਤੀ ਹੈ ਵੀ ਸ਼ਾਮ ਨੂੰ 7:30 ਵਜੇ ਹਰੇਕ ਸਿੱਖ ਹਰੇਕ ਵੀਰ ਭਰਾ ਨੇ ਕੋਈ ਕਿੱਥੇ ਵੀ ਬੈਠਾ ਹੈ, ਕੋਈ ਆਪਣੇ ਦਫ਼ਤਰਾਂ 'ਚ ਜਾਂ ਆਪਣੇ ਘਰ ਹੈ, ਹਰੇਕ ਨੇ 7:30 ਵਜੇ ਸ਼ਾਮ ਨੂੰ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਹੈ ਅਤੇ ਗੁਰਦੁਆਰਾ ਸਾਹਿਬ ਤੋਂ ਸਪੀਕਰਾਂ ਰਾਹੀਂ 7:30 ਵਜੇ ਪਾਠ ਸ਼ੁਰੂ ਕੀਤਾ ਜਾਵੇਗਾ ਅਤੇ ਸਾਰੀ ਸੰਗਤ ਦੇ ਨਾਲ ਭਾਈ ਘਰੇ ਬੈਠਿਆਂ ਹੀ ਪਾਠ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ